ਹੈਲੋ ਗਾਇਸ, ਵੈਲਕਮ ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਦੇ ਵਿੱਚ। ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਸੂਟ, ਜਿਹੜਾ ਕਿ ਸਾਡੀ ਬੇਟੀ ਦਾ ਹੀ ਹੈ ਅਤੇ ਇਹਨੂੰ ਉਹਨੇ ਤੀਆਂ ਦੇ ਤਿਉਹਾਰ ਦੇ ਉੱਪਰ ਪਾਉਣਾ ਹੈ, ਕਿਉਂਕਿ ਸਕੂਲ ਦੇ ਵਿੱਚ ਤੁਹਾਨੂੰ ਪਤਾ ਇਹ ਫੰਕਸ਼ਨ ਮਨਾਏ ਜਾਂਦੇ ਨੇ ਬੱਚਿਆਂ ਲਈ। ਆਪਾਂ ਉਹਨੂੰ ਤਿਆਰ ਕਰਨ ਲੱਗੇ ਹਾਂ, ਦੇਖਿਓ ਕਿ ਆਪਾਂ ਸੂਟ ਕਿੰਨਾ ਸੋਹਣਾ ਬਣਾਉਣੇ ਹਾਂ। ਪਰ ਇਸ ਪੇਂਟਿੰਗ ਨੂੰ ਤਿਆਰ ਕਰਦੇ ਹੋਏ ਆਪਾਂ ਨੂੰ ਕਮ ਸੇ ਕਮ 2 ਦਿਨ ਲੱਗਣਗੇ, ਕਿਉਂਕਿ ਇਹਨੂੰ ਕਾਫੀ ਸਫਾਈ ਦੇ ਨਾਲ ਵੀ ਤਿਆਰ ਕਰਨਾ ਪੈਣਾ ਹੈ। ਅਤੇ ਜਿਹੜੇ ਵਰਨਮਾਲਾ ਦੇ ਅੱਖਰ ਸੀ ਉਹ ਖੁਸ਼ਕ ਰਹਿੰਦੇ ਨੇ ਆਪਣੇ, ਉਹ ਆਪਾਂ ਇਸ ਤੋਂ ਬਾਅਦ ਨਾਲ ਹੀ ਕੁਛ ਕੁ ਵੀਡੀਓ ਅੱਜ ਬਣੂਗੀ, ਕੁਛ ਕੱਲ੍ਹ ਦੇ ਵਲੋਗ ਦੇ ਵਿੱਚ ਆਊਗੀ, ਅਤੇ ਉਸ ਤੋਂ ਬਾਅਦ ਨੈਕਸਟ ਡੇ ਆਪਣੀ ਵਰਨਮਾਲਾ ਦੀ ਰੈਗੂਲਰ ਵੀਡੀਓ ਪੈਂਦੀ ਰਹੂਗੀ। ਅਤੇ ਹਾਲ ਦੀ ਘੜੀ ਆਪਾਂ ਇਹ ਤਿਆਰ ਕਰਦੇ ਹਾਂ। ਵਰਨਮਾਲਾ ਦੇ ਅੱਖਰ ਅੱਗੇ ਦੀ ਤਰ੍ਹਾਂ ਆਪਾਂ ਸੂਟ ਤੋਂ ਕੰਪਲੀਟ ਹੋਣ ਤੋਂ ਬਾਅਦ ਫਿਰ ਰੈਗੂਲਰ ਸ਼ੁਰੂ ਕਰ ਦਿਆਂਗੇ। ਫਸਟਲੀ ਆਪਾਂ ਪਹਿਲਾਂ ਸੂਟ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਵਰਨਮਾਲਾ ਦੇ ਅੱਖਰਾਂ ਦੇ ਵੱਲ ਹੋਵਾਂਗੇ, ਫਿਰ ਰੈਗੂਲਰ ਉਹਨਾਂ ਨੂੰ ਤਿਆਰ ਕਰਿਆ ਕਰਾਂਗੇ। ਪਹਿਲਾਂ ਆਪਾਂ ਆਪਣੇ ਬੱਚੇ ਦਾ ਸੂਟ ਤਿਆਰ ਕਰਕੇ ਉਹਨੂੰ ਤੀਆਂ ਦੇ ਤਿਆਰ ਲਈ ਰੈਡੀ ਕਰੀਏ, ਅਤੇ ਦੇਖਿਓ ਕਿ ਆਪਾਂ ਸੂਟ ਕਿਹੋ ਜਿਹਾ ਤਿਆਰ ਕੀਤਾ, ਕਿੰਨਾ ਕੁ ਸੋਹਣਾ ਬਣਿਆ। ਲਾਸਟ ਦੇ ਵਿੱਚ ਸਾਰਾ ਸੂਟ ਦਾ ਰਿਵਿਊ ਉਠਾਇਆ ਜਾਊਗਾ, ਤੁਹਾਨੂੰ ਵਿਊ ਦਿੱਤਾ ਜਾਊਗਾ, ਤੁਹਾਨੂੰ ਤੁਸੀਂ ਉਹਦੇ 'ਤੇ ਕਮੈਂਟ ਕਰਕੇ ਦੱਸਣੇ ਆ ਕਿ ਤੁਸੀਂ ਸੂਟ ਕਿਹੋ ਜਿਹਾ ਬਣਾਇਆ ਹੈ, ਤੁਸੀਂ ਸਾਡੇ ਪੇਂਟਿੰਗ ਬਾਰੇ ਦੱਸਣਾ ਕਿ ਤੁਸੀਂ ਪੇਂਟਿੰਗ ਸੂਟ ਦੇ ਉੱਪਰ ਕਿਹੋ ਜਿਹੀ ਕੀਤੀ ਆ। ਬਾਕੀ ਆਪਾਂ ਸੂਟ ਤਿਆਰ ਕਰਦੇ ਪਏ ਹਾਂ, ਦੇਖਿਓ ਪੂਰੀ ਵੀਡੀਓ ਦੇ ਵਿੱਚ ਸੂਟ ਕਿਹੋ ਜਿਹਾ ਤਿਆਰ ਹੁੰਦਾ।
ਹੁਣ ਅਸੀਂ ਇਸ ਫਲਾਵਰ ਦੇ ਨਾਲ ਜੋ ਪੱਤੀਆਂ ਬਣਾਈਆਂ ਹੋਈਆਂ ਉਹਨਾਂ ਨੂੰ ਤਿਆਰ ਕਰਾਂਗੇ। ਦੇਖਿਓ ਕਿ ਪੱਤੀਆਂ ਕਿਹੋ ਜਿਹੀਆਂ ਤਿਆਰ ਹੁੰਦੀਆਂ ਅਤੇ ਕਿਹੋ ਜਿਹੀਆਂ ਲੱਗਦੀਆਂ ਬਣੀਆਂ ਹੋਈਆਂ। ਆਪਣੇ ਤੁਸੀਂ ਇਹ ਦੇਖੋ ਕਿ ਜਿਹੜੀਆਂ ਆਪਣੀਆਂ ਲਾਈਨਾਂ ਨੇ ਆਪਾਂ ਉਹ ਛੇੜ ਦਿੰਦੇ ਪਏ ਹਾਂ ਪੱਤੀਆਂ ਨੂੰ,
ਉਹ ਆਪਣੀਆਂ ਪੱਤੀਆਂ ਦੇ ਅੰਦਰ ਅੰਦਰ ਰਹਿ ਰਹੀਆਂ ਕਿ ਬਾਹਰ ਨਹੀਂ ਜਾ ਰਹੀਆਂ। ਇਸੇ ਤਰ੍ਹਾਂ ਤੁਸੀਂ ਵੀ ਇਹੋ ਚੀਜ਼ ਸੇਮ ਤਿਆਰ ਕਰਕੇ ਦੇਖਣੀ ਆ, ਕਿਸੇ ਰਫ ਕੱਪੜੇ ਦੇ ਜਾਂ ਪੇਪਰ ਦੇ ਤਿਆਰ ਕਰਕੇ ਦੇਖਿਆ ਕਰੋ ਕਿ ਜਿਹੜੀ ਤੁਸੀਂ ਪ੍ਰੋਪਰ ਤਿਆਰ ਕਰਨ ਜੋਗੇ ਬਣ ਚੋ, ਸਿੱਖ ਸਕੋ। ਮੇਰਾ ਕਹਿਣ ਦਾ ਮਤਲਬ ਹੈ ਕਿ ਸਿੱਖ ਸਕੋ, ਬਿਲਕੁਲ ਪ੍ਰੋਪਰ ਤਿਆਰ ਕਰ ਸਕੋ, ਉਸ ਤੋਂ ਬਾਅਦ ਫਿਰ ਆਪਣੇ ਸੂਟ ਨੂੰ ਤਿਆਰ ਕਰੋ। ਅਸੀਂ ਦੇਖੋ ਕਿ ਉਹਨੂੰ ਬਿਲਕੁਲ ਪ੍ਰੋਪਰ ਤਿਆਰ ਕਰਦੇ ਪਏ ਹਾਂ। ਬਾਕੀ ਇਹ ਆ ਕਿ ਇੰਨਾ ਸਾਨੂੰ ਪਤਾ ਹੈ ਕਿ ਤੁਸੀਂ ਇਹ ਜਲਦੀ ਸਿੱਖ ਜਾਓਗੇ, ਇਹਨੂੰ ਪ੍ਰਪੇਅਰ ਵੀ ਜਲਦੀ ਕਰੋਗੇ ਅਤੇ ਜਲਦੀ ਆਪਣੇ ਸੂਟ ਤਿਆਰ ਕਰਿਆ ਕਰੋਗੇ। ਬਾਕੀ ਇਹਨਾਂ ਵੀਡੀਓ ਨੂੰ ਦੇਖਿਆ ਕਰੋ ਅਤੇ ਸਿੱਖਿਆ ਕਰੋ, ਤਾਂ ਹੀ ਤੁਸੀਂ ਸਿੱਖ ਪਾਓਗੇ ਵੇਖ ਕੇ। ਪਰ ਸਿੱਖੋਗੇ ਉੱਨੀ ਜਲਦੀ ਪ੍ਰਪੇਅਰ ਕਰੋਗੇ ਜਿੰਨਾ ਜ਼ਿਆਦਾ ਵੀਡੀਓ ਨੂੰ ਦੇਖੋਗੇ। ਨਾਲੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਕੋਈ ਆਪਣੀ ਵੀਡੀਓ ਨੂੰ ਦੇਖ ਕੇ ਇਹਦੇ ਤੋਂ ਬਣਾਉਣਾ ਸਿੱਖ ਸਕੇ। ਜਿਵੇਂ ਅੱਜ ਆਪਾਂ ਸੂਟ ਤਿਆਰ ਕਰਦੇ ਪਏ ਹਾਂ, ਇਸੇ ਤਰ੍ਹਾਂ ਆਪਣੀਆਂ ਹੋਰ ਨਵੀਆਂ ਤੋਂ ਨਵੀਆਂ ਚੀਜ਼ਾਂ ਆਉਂਦੀਆਂ ਰਹਿਣਗੀਆਂ। ਹੁਣ ਆਪਾਂ ਗੋਲਡਨ ਮਟੈਲਿਕ ਕਲਰ ਯੂਜ਼ ਕਰਾਂਗੇ ਫਲਾਵਰ ਨੂੰ ਸ਼ੇਡ ਦੇਣ ਲਈ, ਉਹਨੂੰ ਸੋਹਣਾ ਹੋਰ ਬਣਾਉਣ ਲਈ। ਬਾਕੀ ਇਹਦੇ ਵਿੱਚ ਸ਼ੇਡਾਂ ਦੀ ਹੋਰ ਲੋੜ ਪੈਂਦੀ ਹੈ ਆਪਾਂ ਨੂੰ। ਜਿਵੇਂ ਆਪਾਂ ਬਲੈਕ ਯੂਜ਼ ਕੀਤਾ, ਨਾਲ ਆਪਾਂ ਗੋਲਡਨ ਸ਼ੇਡ ਯੂਜ਼ ਕਰਦੇ ਪਏ ਤਾਂ ਜੋ ਜਿਹੜੇ ਆਪਾਂ ਫਲਾਵਰ ਬਣਾਏ ਹੋਰ ਸੋਹਣੇ ਦੇਖਣ। ਇਸੇ ਤਰ੍ਹਾਂ ਤੁਸੀਂ ਵੀ ਇਹਨੂੰ ਡਿਜ਼ਾਇਨ ਦੇ ਕੇ ਦੇਖਣਾ ਕਿ ਇਹਦੇ ਵਿੱਚ ਕਲਰ ਕਿਹੜਾ ਸੋਹਣਾ ਲੱਗਦਾ ਹੈ। ਤੁਸੀਂ ਹੁਣ ਬਲੈਕ ਦੇ ਉੱਪਰ ਕੋਈ ਵੀ ਤੁਸੀਂ ਆਪਣੀ ਮਰਜ਼ੀ ਦਾ ਕਲਰ ਫਿੱਲ ਕਰਕੇ ਦੇਖ ਸਕਦੇ ਹੋ। ਅਸੀਂ ਤਾਂ ਗੋਲਡਨ ਕਲਰ ਫਿੱਲ ਕਰਦੇ ਪਏ, ਤੁਸੀਂ ਆਪਦੀ ਮਰਜ਼ੀ ਦਾ ਜਿਵੇਂ ਮਰਜ਼ੀ ਕਲਰ ਫਿੱਲ ਕਰ ਸਕਦੇ ਹੋ ਇਹਦੇ ਵਿੱਚ। ਪਰ ਫਿਰ ਕਲਰ ਫਿੱਲ ਸਾਡੇ ਵਾਂਗੂ ਹੀ ਕਰਨਾ ਹੈ, ਨਾ ਜੋ ਹਰੇ ਡਾਰਕ ਸ਼ੇਡ ਦੇ ਕੇ ਕਰਨਾ, ਕਿਉਂਕਿ ਜੇਕਰ ਡਾਰਕ ਸ਼ੇਡ ਦਿਓਗੇ ਨੀਚੇ ਵਾਲਾ ਕਲਰ ਵੀ ਖਰਾਬ ਹੋਊਗਾ, ਜਿਹੜਾ ਆਪਾਂ ਉੱਪਰ ਗੋਲਡਨ ਸ਼ੇਡ ਦੇ ਰਹੇ ਉਹਦੀ ਵੀ ਸ਼ੇਡ ਪ੍ਰੋਪਰ ਨਹੀਂ ਆਊਗੀ। ਹੁਣ ਤੁਸੀਂ ਇਹ ਦੇਖੋ ਕਿ ਜਿਵੇਂ ਆਪਾਂ ਸ਼ੇਡ ਦਿੰਦੇ ਮੈਂ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਸ਼ੇਡ ਦੇ ਕੇ ਵੇਖਣੀ ਆ ਤਾਂ ਜੋ ਹੋਰ ਸੋਹਣਾ ਲੱਗਦਾ ਕਿ ਫਲਾਵਰ। ਅਤੇ ਇਸ ਚੀਜ਼ ਦਾ ਆਪਾਂ ਨੂੰ ਇਹ ਡਬਲ ਸ਼ੇਡਾਂ ਦਾ ਇਹ ਬੈਨੀਫਿਟ ਆ ਕਿ ਇਹ ਲੁੱਕ ਤੁਹਾਨੂੰ ਇਸ ਤਰ੍ਹਾਂ ਲੱਗੂਗੀ ਜਿਵੇਂ ਤੁਸੀਂ ਮਾਰਕੀਟ ਦੇ ਵਿੱਚੋਂ ਸੂਟ ਖਰੀਦ ਕੇ ਲੈ ਕੇ ਆਏ ਹੋ। ਚਾਹੇ ਤੁਸੀਂ ਆਪਦੇ ਹੱਥ ਨਾਲ ਸੂਟ ਤਿਆਰ ਕੀਤਾ, ਬਟ ਸੂਟ ਐਵੇਂ ਲੱਗੂਗਾ ਜਿਵੇਂ ਮਾਰਕੀਟ ਦਾ ਸੂਟ ਤਿਆਰ ਹੋਇਆ ਹੁੰਦਾ, ਪਿੱਛੋਂ ਕਿਸੇ ਕੰਪਨੀ ਨੇ ਸੂਟ ਤਿਆਰ ਕਰਕੇ ਦਿੱਤਾ ਹੁੰਦਾ, ਬਟ ਆਪਾਂ ਇਹ ਚੀਜ਼ ਖੁਦ ਤਿਆਰ ਕਰਦੇ ਪਏ।
ਅਤੇ ਇਹ ਆਪਣਾ ਅੱਜ ਦਾ ਇੱਕ ਫਲਾਵਰ ਕੰਪਲੀਟ ਹੋ ਚੁੱਕਾ ਹੈ। ਬਾਕੀ ਆਪਾਂ ਇਹਨੂੰ ਡਿਜ਼ਾਇਨ ਕਰਦੇ ਪਏ ਹਾਂ। ਇਸ ਤਰ੍ਹਾਂ ਹੀ ਸਾਰਾ ਫਲਾਵਰ ਆਪਾਂ ਕੰਪਲੀਟ ਕਰਾਂਗੇ ਸੂਟ ਦੇ ਉੱਪਰ, ਅਤੇ ਸੂਟ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ। ਅਤੇ ਨਾਲ ਨਾਲ ਜੋ ਆਪਾਂ ਇਹਨੂੰ ਡਿਜ਼ਾਇਨਿੰਗ ਦੇਣੀ, ਸਟੋਨ ਕੁਛ ਵੀ ਲਗਾ ਕੇ ਤਿਆਰ ਕਰਨਾ, ਉਹ ਵੀ ਆਪਾਂ ਤੁਹਾਡੇ ਸਾਹਮਣੇ ਤਿਆਰ ਕਰਾਂਗੇ। ਬਾਕੀ ਕੁਛ ਕੁ ਸੂਟ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਪਾਵਾਂਗੇ। ਇਸੇ ਦੇ ਨਾਲ ਵੀਡੀਓ ਦੀ ਕਰਦੇ ਹਾਂ ਸਮਾਪਤੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਜਿਉਂਦੇ ਵਸਦੇ ਰਹੋ, ਖੁਸ਼ੀਆਂ ਮਾਣੋ, ਤਰੱਕੀਆਂ ਬਖਸ਼ੇ ਰੱਬ ਤੁਹਾਨੂੰ। ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈੱਲ ਆਈਕਨ ਦਬਾ ਦਿਓ, ਅਤੇ ਸੋਹਣੇ ਸੋਹਣੇ ਜੇ ਕਮੈਂਟ ਕਰ ਦਿਓ ਤਾਂ ਜੋ ਵੀਡੀਓ ਦਾ ਲਿੰਕ ਮਿਲ ਸਕੇ।